ਨਾ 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 ਬਈ ਕਿਸੇ ਦੇ ਘਰੇ ਬਣੋਗੇ ਤਾਂ ਹੋਊਗੀ ਉਹ ਪਸਤੌਲੇ ਹੋਊਗੀ ਸਾਨੂੰ ਗੱਪ ਮਾਰ ਕੇ ਲਿਆ ਸੀ ਬੰਦਾ ਮੂਹਰੇ ਗੱਡੀ ਵਾਲਾ ਬਈ ਕੀ ਗੱਪ ਮਾਰ ਕੇ ਲਿਆ ਕੰਮ ਚੱਲ ਕੀ ਬਸ ਹੋਰ ਗੱਲ ਸਾਨੂੰ ਕੁਛ ਦੱਸੀ ਨੀ ਬਈ ਨਹੀਂ ਤੇ ਮੈਂ ਬਿਹੜੀ ਯਾਰ ਬੰਦਾ ਸੀ ਮੈਂ ਜਦੋਂ ਫਿਰ ਤੁਸੀਂ ਕਿਸੇ ਦੇ ਘਰੇ ਵੜਦੇ ਹੋ ਤੁਹਾਨੂੰ ਐ ਨੀ ਪਤਾ ਯਾਰ ਬਈ ਸਾਨੂੰ ਗੱਪ ਮਾਰ ਕੇ ਲਿਆ ਯਾਰ ਵੱਡੇ ਭਾਈ ਸਾਨੂੰ ਜੇ ਕੋਈ ਪਤਾ ਹੁੰਦਾ ਫਿਰ ਜਾਣੇ ਕਿ ਨਾ ਤੁਸੀਂ ਜਾਣੇ ਸੀਗੇ ਭਾਈ ਮੇਰਾ ਨਾਂ ਤਾਂ ਜੀ ਸੰਜੂ ਹੈਗਾ ਜੀ ਕਿਹੜਾ ਪਿੰਡ ਪਿੰਡ ਦਾ ਦੂਲ ਵਾਲਾ ਜੀ ਸਾਡਾ ਕਿਹੜਾ ਦੂਲ ਵਾਲਾ ਕੋਈ ਜਵਾਰ ਹਾਂਜੀ ਅਸੀਂ ਜਦੋਂ ਬਾਹਣਾ ਬਿਜਲੀ ਮਗਰ ਭੱਜੇ ਜੀ ਇਹ ਤਿੰਨ ਬੰਦੇ ਭੱਜੇ ਸਾਡੇ ਮੂਹਰੇ ਦੋ ਅਸੀਂ ਫੜ ਲਏ ਇੱਕ ਨੇ ਮੂਹਰੋਂ ਫਾਇਰ ਕਰਨ ਲੱਗੇ ਅਸੀਂ ਉਹਨੇ ਨੇੜੇ ਨਹੀਂ ਗਏ ਫਿਰ ਵੀ ਕਈ ਵਾਰੀ ਮਾਰੂਗਾ ਉਹ ਭੱਜ ਗਿਆ ਜਿਹੜਾ ਜੀ ਪੰਜ ਮਹੀਨਾ ਨਾਲੋਂ ਦੋ ਅਸੀਂ ਫੜ ਲਿਆਂਦੇ ਜੀ ਇਹ ਫਾਇਰ ਕੀਤੇ ਉਹਨਾਂ ਨੇ ਕੁਛ ਹਾਂਜੀ ਹਾਂਜੀ ਜੀ ਮੂਹਰੋਂ ਪੂਰੀ ਡਰਾਇਆ ਸਾਨੂੰ ਜੀ ਕਿੰਨੇ ਫਾਇਰ ਕੀਤੇ ਆ ਜਿਹਨਾਂ ਨੇ ਉਹਨੇ ਦੋ ਕਰੇ ਜੀ ਹਾਂਜੀ ਮੰਗ ਕੀ ਕਰਦੇ ਆ ਮੰਗ ਤਾਂ ਇਹੀ ਕਰਦੇ ਹਾਂ ਜੀ ਵੀ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਂ ਕੁਲਵਿੰਦਰ ਹੈ ਜੀ ਗੁਰਜੰਟ ਸਿੰਘ ਆ ਜੀ ਕੀ ਮਾਮਲਾ ਕੀ ਜੀ ਮਾਮਲਾ ਜੀ ਉਹ ਪਿੰਡ ਮੁੰਡੇ ਨਾਲ ਚਮਕੌਰ ਨਾਲ ਗੱਡੀ ਦਾ ਸੀਗਾ ਇਹਦਾ ਜੀ ਉਹ ਗੱਡੀ ਦਾ ਹੁਣ ਆਇਆ ਇਹ ਸਾਡੇ ਇੱਥੇ ਗਿਆ ਇੱਥੇ ਆ ਕੇ ਬੰਦਾ ਚੰਗਾ ਬੋਲਣ ਲੱਗ ਗਿਆ ਕਹਿੰਦਾ ਮੇਰੀ ਗੱਡੀ ਆ ਕਹਿੰਦਾ ਮੈਂ ਗੱਡੀ ਕਰਕੇ ਆਇਆ ਇੱਥੇ ਮੇਰੀ ਗੱਡੀ ਚੱਕ ਲਿਆਂਦੀ ਸਾਨੂੰ ਤਾਂ ਹੁਣ ਇਸ ਗੱਲ ਦਾ ਗੱਡੀ ਦਾ ਪਤਾ ਵੀ ਨਹੀਂ ਸੀ ਵੀ ਕੋਈ ਸਾਨੂੰ ਗੱਡੀ ਤੱਕ ਕੋਈ ਮਤਲਬ ਨਹੀਂ ਸੀ ਮੁੰਡਾ ਵੀ ਇੱਥੇ ਖੜਾ ਸੀਗਾ ਕੋਲੇ ਜਦੋਂ ਆਏ ਆਏ ਸੀ ਕੀ ਕੁਛ ਨਿਕਲਿਆ ਕਿੰਨੇ ਬੰਦੇ ਸੀ ਇਹ ਚਾਰ ਪੰਜ ਜਾਣੇ ਸੀਗੇ ਹਾਂ ਇਹ ਨਾ ਉਹ ਪਿਸਤੌਲ ਸੀ ਉਹਦੇ ਕੋਲੇ ਅਤੇ ਹੋਰ ਖੰਡਾ ਵੀ ਸੀਗਾ ਵਿੱਚ ਗੱਡੀ ਦੇ ਗੜਾਸੇ ਵੀ ਹੈ ਕਿਰਪਾਨ ਵੀ ਹੈ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਜਿਹਾ ਕੱਲ੍ਹ ਨੂੰ ਫੇਰ ਉਹ ਕਰਦਾ ਬੰਦਾ ਹਾਂ ਖੇਤਾਂ 'ਚ ਬੈਠੇ ਹਾਂ ਗੁਰਜੰਟ ਸਿੰਘ ਆ ਜੀ ਮੇਰਾ ਨਾਮ ਜਸਵਿੰਦਰ ਸਿੰਘ ਆ ਬਾਈ ਇਹ ਮਾਮਲਾ ਬਾਈ ਇਹ ਨਾ ਇਹਨਾਂ ਦਾ ਕੋਈ ਗੱਡੀ ਦਾ ਰੌਲਾ ਹੈਗਾ ਜਿਹੜਾ ਬੰਦਾ ਆਇਆ ਇਹ ਮਾਨਸਾ ਤੋਂ ਸਾਡੇ ਪਿੰਡ ਮਾਮਲਾ ਰਿਸ਼ਤੇਦਾਰੀ ਕੋਈ ਗੱਡੀ ਦਾ ਰੌਲਾ ਸਾਡੇ ਪਿੰਡ ਵਾਲੇ ਦੀ ਮੁੰਡੀ ਦੀ ਗੱਡੀ ਗੁੱਡੀ ਆ ਹੋ ਕੋਈ ਉਹਨਾਂ ਦਾ ਮਸਲਾ ਕੋਈ ਸਾਡੇ ਨਾਲ ਕੋਈ ਮਸਲਾ ਨਹੀਂ ਇੱਥੇ ਨਾ ਇਹ ਪੰਜ ਛੇ ਬੰਦੇ ਲੈ ਕੇ ਆ ਗਿਆ ਗੱਡੀ ਆ ਵਿੱਚ ਗੰਡਾਸੇ ਧਰੀ ਫਿਰਦਾ ਸੀ ਅਸੀਂ ਤਾਂ ਬਈ ਪਿੰਡ ਸੀ ਘਰੇ ਕੋਈ ਨਹੀਂ ਸੀ ਕੁੜੀ ਸੀ ਘਰੀ ਇੱਥੇ ਆਹ ਇਹ ਕੁੜੀ ਦੇ ਹੱਥੋਂ ਪਾਈ ਕਰੀ ਆ ਕੇ ਅੰਦਰ ਬੜੇ ਨੇ ਇਹਦੇ ਲਬੜੇ ਮਾਰਿਆ ਗੁਲਾਮਾਂ ਫੜਿਆ ਇਹਦਾ ਇੱਥੋਂ ਅਤੇ ਇਹ ਚਾਰ ਪੰਜ ਜਣੇ ਰਿਵਾਲਵਰ ਆ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ ਬੰਦਾ ਅਤੇ ਚਾਰ ਪੰਜ ਜਣੇ ਦੇ ਨਾਲ ਸੀ ਬਾਈ ਸਾਡਾ ਇਹਦੇ ਨਾਲ ਕੋਈ ਮਸਲਾ ਹੀ ਨਹੀਂ ਸਾਡਾ ਨਾਲ ਕੋਈ ਨੇੜ ਤੇੜ ਦੀ ਇਹਦੇ ਨਾਲ ਗੱਲ ਹੀ ਨਹੀਂ ਕੋਈ ਧੱਕੇ ਨਾ ਆ ਕੇ ਇੱਥੇ ਬਦਮਾਸ਼ੀ ਕਰਦਾ ਬਾਈ ਮੰਗ ਕੀ ਕਰਦੇ ਮੰਗ ਤਾਂ ਬਾਈ ਇਨਸਾਫ ਹੋਣਾ ਚਾਹੀਦਾ ਇਹ ਤਾਂ ਬਾਈ ਤਾਂ ਖੇਤਾਂ 'ਚ ਬੈਠੇ ਆਹ ਕੁੜੀਆਂ ਦੇ ਕੈਮਰਾ ਮਾਰ ਮਾੜਾ ਜਾ ਮਾਂ ਪਿਓ ਹੈ ਨਹੀਂਗਾ ਮੇਰਾ ਆਹ ਚਾਚਾ ਇਕੱਲਾ ਇਹਦੇ ਇਹਨਾਂ ਦੇ ਬਾਕਾਂ ਨਾਲ ਰਹਿੰਦਾ ਬਾਈ ਇਹਨਾਂ ਦਾ ਕੀ ਪਤਾ ਵੀ ਵੇਲੇ ਕੇ ਵੇਲੇ ਆ ਕੇ ਮਸਟੰਡੇ ਲੈ ਕੇ ਦੱਸ ਵੀ ਇੱਥੇ ਆ ਕੇ ਜਵਾਕਾਂ ਨੂੰ ਕੋਈ ਕਰ ਜਾਣੇ ਇਹ ਅਸੀਂ ਨਾ ਹੁੰਦੇ ਮਾਲਾ ਸਾਡਾ ਤਿੰਨ ਚਾਰ ਘਰ ਇੱਥੇ ਜਵਾਕਾਂ ਨੂੰ ਚੱਕ ਕੇ ਲੈ ਜਾਂਦੇ ਨਿੱਕੇ ਨਿੱਕੇ ਜਵਾਕ ਆ ਬਾਈ ਨਮਾਲਕ ਜਵਾਕ ਨੇ ਕੀ ਕੁਛ ਮਿਲਿਆ ਗੱਡੀ ਦੇ ਵਿੱਚ ਗੱਡੀ ਦੇ ਵਿੱਚ ਬਾਈ ਰਿਵਾਲਵਰ ਇਹਦੇ ਕੋਲੇ ਗੜਾਸੇ ਉਹਦੇ ਵਿੱਚ ਆ ਵੀਡੀਓ ਬਣ ਗਈ ਸਾਰੀ ਇੱਕ ਖੰਡਾ ਸੀਗਾ ਇਹ ਖੰਡਾ ਹੈਗਾ ਸੋਟੀਆਂ ਨੇ ਗੱਡੀ ਹੈ ਗੱਡੀ ਦੇ ਵਿੱਚ ਫੀਮ ਫੂਮ ਖਾਸਾ ਕੋਈ ਸਮਾਨ ਨਿਕਲਿਆ ਬਾਈ ਇਹਦੇ ਚੋਂ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵੀ ਪੁਲਿਸ ਦਾ ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਇਨਸਾਫ ਮਿਲੂਗਾ ਵੀ ਸਾਡਾ ਤਾਂ ਬਾਈ ਕੋਈ ਰੋਲ ਹੀ ਨਹੀਂ ਸੀ ਯਾਰ ਸਾਡਾ ਧੱਕੇ ਨਾਲ ਇੱਥੇ ਆ ਕੇ ਬਦਮਾਸ਼ੀ ਕਰਦਾ ਬਿਨਾਂ ਵਜ੍ਹਾ ਤੋਂ ਕਿਉਂ ਘਰੇ ਹੈ ਨਹੀਂ ਮੇਰਾ ਚਾਚਾ ਇਕੱਲਾ ਘਰੇ ਆਹ ਦੋ ਜਵਾਕ ਕੁੜੀਆਂ ਨਾਲ ਆ ਬਾਕੀ ਕੁੜੀ ਨਾਲ ਗੱਲਬਾਤ ਕਰ ਲਓ ਇਹ ਗੱਲ ਲਈ ਅਸੀਂ ਇੱਥੇ ਸੀਗੇ ਅਤੇ ਆ ਕੇ ਗਾਲ ਦੁੱਪੜ ਦੇਣ ਲੱਗ ਗਿਆ ਮੇਰੇ ਦਾਦਾ ਜੀ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਨੇ ਸਾਡੇ ਗੁਲਾਮੇ 'ਚ ਹੱਥ ਪਾਇਆ ਗਾ ਅਤੇ ਪਹਿਲਾਂ ਵੀ ਕਈ ਵਾਰੀ ਫੋਨ ਆਇਆ ਗਾ ਮੇਰੇ ਦਾਦਾ ਜੀ ਨੂੰ ਫੋਨ 'ਤੇ ਧਮਕੀਆਂ ਦਿੰਦਾ ਗਾ ਮਾਰਨੀਆਂ ਮੈਂ ਇਹ ਕਰ ਦੂੰ ਬਹੁ ਕਰ ਦੂੰ ਇੱਕ ਵਾਰ ਦੀ ਗੱਲ ਨਹੀਂ ਇਹ ਹਰ ਵਾਰੀ ਇਹ ਜਦੋਂ ਵੀ ਸਾਥ ਦਿੰਦੇ ਹੈਗੇ ਤਾਂ ਧਮਕੀਆਂ ਭਰਿਆ ਫੋਨ ਆਉਂਦਾ ਗਾ ਸਾਨੂੰ ਅੱਜ ਕਿਵੇਂ ਕਿੰਨੇ ਬੰਦੇ ਆਏ ਕੀ ਕੁਛ ਲੈ ਕੇ ਆਏ ਪੰਜ ਬੰਦੇ ਆਏ ਜੀ ਵਿੱਚ ਉਹਦੇ ਪਿਸਟਲ ਸੀਗਾ
ਖੰਡਾ ਸੀਗਾ, ਸੋਟੀਆਂ ਸੀਗੀਆਂ ਤੇ ਗੜਾਸੇ ਵੀ ਸੀਗੇ। ਮੰਗ ਕੀ ਕਰਦੇ ਹੋ? ਮੰਗ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਗਾ, ਸਾਡੇ ਮਾਂ ਨਹੀਂ ਪਿਓ ਨਹੀਂ ਗਾ, ਸਾਡੇ ਇਕੱਲਾ ਦਾਦਾ ਹੈਗਾ, ਕੱਲ ਨੂੰ ਇਹਨੂੰ ਕੁਛ ਹੋ ਗਿਆ ਫਿਰ ਸਾਡਾ ਕੀ ਰਹਿ ਗਏ? ਕਾਬੂ ਕਰ ਲਿਆ ਤੇ ਬਾਕੀ ਜਾਂਚ ਕੀਤੀ ਜਾ ਰਹੀ ਹੈ, ਜਿਹੜੀ ਫਾਈਨਲ ਹੋਈ ਤੁਹਾਨੂੰ ਦੱਸਿਆ ਜਾਊਗਾ। ਜੋ ਬੰਦੇ ਕਾਰਵਾਈ, ਉਹਦੇ ਕੋਲ ਬੰਦੇ ਕੋਲ ਲਾਇਸੈਂਸੀ ਅਸਲਾ ਹੈਗਾ, ਬਾਕੀ ਮੈਂ ਪੜਤਾਲ ਕਰਦਾ, ਪੜਤਾਲ ਤੋਂ ਬਾਅਦ ਜਿਹੜੀ ਫੈਕਟਰੀ ਸਾਹਮਣੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ। ਕਿੰਨੇ ਬੰਦੇ ਹੈਗੇ ਸਰ? ਇਹ 4 ਬੰਦੇ ਹੈ ਜੀ।